पहला तो जतन मंडी जी ते सारे तुहाडी टीम दा इत्थे पहुंचदे जी आ नूं वेलकम सत श्री अकाल। चैनल देख रहे सारे श्रोतियां दा ते इहदे नूं धन्नवाद करदे आ। तुहाडा अपना सिंगर मैं लखी सिद्धू मेरे वल्लों सत श्री अकाल जी। सत श्री अकाल जी, मैं मेहंदी ब्राइड, मैं तहे दिलों शुक्रिया अदा करदी हां जी अपने तेजा तलवंडी भाजी जिहड़े चल के स्पैशली आए ने अज साडे घरे, ते सारे स्रोते जिन्हें भी चैनल देख रहे ने मैं सारे दा धन्नवाद करदी हां। जसगीत नूं बहुत सारा प्यार मिलिया, कबूलिया, एक परिवारक गीत घर वाली डिमांड करदी है एसी दी। ओह मेरे वर्गा मात्र हुंदा ते ओह कहिंदा नहीं एसी आपां लवा सकदे जी जी, ਵੀ ਫਰਾਟੇ ਨਾ ਜਾਏ ਕੂਲਰ ਨਾ ਸਾਰ ਲਾ ਉਹ ਗੀਤੀਆਂ ਕੁਝ ਲੈ ਲਾ ਨੇ ਤੇ ਘਰ ਦੀ ਤੰਗੀ ਚੱਲਦੀ ਥੋੜੀ ਜੀ। ਹਾਂ ਘਰ ਵਾਲੀ ਤੇ ਮੀਆਂ ਪੀਂਦੀ ਲੱਗ ਸੁਣਾਓ ਜੀ। ਹੁਣ ਜਾਣ ਨੂੰ ਏਸੀ ਕਾਰ ਤੇ ਸੁਣ ਨੂੰ ਏਸੀ ਰੂਮ ਹੁਣ ਜਾਣ ਨੂੰ ਏਸੀ ਕਾਰ ਤੇ ਸੁਣ ਨੂੰ ਏਸੀ ਰੂਮ ਬੇ ਗਰਮੀ ਲੱਗਦੀ ਆ ਤੇਰੀ ਮਹਿਰਮ ਨੂੰ ਬੇ ਗਰਮੀ ਲੱਗਦੀ ਆ ਤੇਰੀ ਮਹਿਰਮ ਨੂੰ ਬੇ ਗਰਮੀ ਲੱਗਦੀ ਆ ਨੀ ਹੁਣ ਜਾਣ ਨੂੰ ਫੋੜੀ ਖੜਾ ਮੰਜਾ ਵੇੜੇ ਦੇ ਵਿੱਚ ਡਾਲਾ ਨੀ ਆਉਣ ਜਾਣ ਨੂੰ ਫੋੜੀ ਖੜਾ ਮੰਜਾ ਵੇੜੇ ਦੇ ਵਿੱਚ ਡਾਲਾ ਜੇ ਗਰਮੀ ਲੱਗਦੀ ਆ ਨੀ ਚੱਕ ਫਰਾਟਾ ਲਾ ਲਾ ਜੇ ਗਰਮੀ ਲੱਗਦੀ ਆ ਤੂੰ ਦਾਤੀ ਫਰਾ ਚ ਲਾ ਲਾ ਜੇ ਗਰਮੀ ਲੱਗਦੀ ਆ। ਬਹੁਤ ਵਧੀਆ ਬਾਈ ਜੀ, ਸ਼ੁਰੂ ਤੋਂ ਆਪਾਂ ਗੀਤ ਤੋਂ ਕੀਤੀ ਹੈ। ਇਹ ਗੀਤ ਤਾਂ ਬਹੁਤ ਪਿਆਰ ਮਿਲਿਆ ਜੀ ਲੋਕਾਂ ਨੂੰ। ਲੱਖੀ ਸਿੱਧੂ, ਹਾਂਜੀ ਆਈਡੀ ਪ੍ਰੂਫ ਹੈ ਕੀ ਨਾਮ ਚੱਲਦਾ ਤਾਂ ਗੇਕੀ ਦਾ ਨਾਮ ਹੋ ਗਿਆ। ਲੱਖੀ ਸਿੱਧੂ ਲਾਡਲਾ ਨਾਲ ਰੱਖਿਆ ਵੀ ਕਿਹਨੇ ਬਈ? ਪਿੰਡ ਮੇਰਾ ਵਾਲਿਓ ਜੀ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਜੀ ਜੀ। ਅਤੇ ਨਾਂ ਮੇਰਾ ਜੀ ਤੇਜਾ ਤਲਵੰਡੀ ਜੀ ਲਖਵੀਰ ਸਿੰਘ ਹੈ ਜੀ। ਅਤੇ ਮੈਂ ਪਹਿਲਾਂ ਲੱਖੀ ਵਾਲਿਓ ਦੇ ਨਾਂ 'ਤੇ ਨਾਂ ਲਗਵਾ ਸੀ ਮਤਲਬ, ਜਦੋਂ 2009 'ਚ ਮੈਂ ਟੀ ਸੀਰੀ ਕੰਪਨੀ 'ਚੋਂ ਮੇਰੀ ਵੈਲਕਮ ਟੇਪ ਆਈ ਆ ਜੀ, ਮੈਂ ਦਿੱਲੀ ਗਿਆ ਜੀ। ਦਰਸ਼ਨ ਕੁਮਾਰ ਜੀ ਕਹਿੰਦੇ ਯਾਰ ਵਾਲਿਓ ਮਤਲਬ ਕੀ? ਮੈਂ ਕਿਹਾ ਜੀ ਪਿੰਡ। ਕਹਿੰਦੇ ਪਿੰਡ ਨਹੀਂ ਚੱਲਦੇ ਹੁੰਦੇ, ਤੇਰਾ ਗੋਤ ਕੀ ਆ? ਮੈਂ ਕਿਹਾ ਜੀ ਸਿੱਧੂ। ਕਹਿੰਦਾ ਫਿਰ ਬਲਕਾਰ ਸਿੱਧੂ ਵਧੀਆ ਨਹੀਂ ਲੱਗਦਾ? ਮਹਾਂ ਲੱਗਦਾ ਜੀ, ਲੇਕਿਨ ਨਿਰਮਲ ਸਿੱਧੂ ਤਾਂ ਵਧੀਆ ਨਹੀਂ ਲੱਗਦਾ, ਮਹਾਂ ਲੱਗਦਾ। ਕਹਿੰਦਾ ਫਿਰ ਆਪਾਂ ਲੱਖੀ ਸਿੱਧੂ ਕਰਦੇ ਹਾਂ। ਹਾਂ, ਇਹ ਦਰਸ਼ਨ ਕੁਮਾਰ ਜੀ ਨੇ ਟੀ ਸੀਰੀ ਵਾਲਿਆਂ ਨੇ ਜੀ ਸਿੱਧੂ ਲਾ ਤਾ ਮੇਰਾ ਗੋਤ ਚੱਕ ਕੇ, ਬੜੇ ਵਧੀਆ ਬੰਦੇ। ਹਾਂ, ਫਿਰ ਲੱਖੀ ਸਿੱਧੂ ਹੋਣ ਤੋਂ ਬਾਅਦ ਮੇਰਾ ਗਾਣਾ ਆ ਗਿਆ ਨਾ ਟੀ ਸੀਰੀ 'ਚੋਂ, ਸਿੱਧੂਆਂ ਦੀ ਪੀੜੀ ਮਾੜੀ, ਮਾਨਾਂ ਦੀ ਪੀੜੀ ਮਾੜੀ, ਉਹ 'ਚ ਤੇਰਾਂ ਗੋਤ ਸੀ, ਢਿੱਲੋਆਂ ਦੀ ਪੀੜੀ, ਉਹ ਗਾਣਾ ਚੱਲ ਗਿਆ। ਅਤੇ ਬਸ ਮੈਨੂੰ ਲੱਗਿਆ ਵੀ ਜੋ ਕੀਤਾ ਵਧੀਆ ਕੀਤਾ, ਵਧੀਆ ਕੀਤਾ। ਥੋੜ੍ਹਾ ਪਰਿਵਾਰ ਬਾਰੇ, ਫੈਮਿਲੀ, ਟੱਬਰ? ਪਰਿਵਾਰ ਜੀ, ਡੈਡੀ ਜੀ, ਬਾਪੂ ਮੇਰੇ ਸਰਦਾਰ ਤੇਜਾ ਸਿੰਘ ਜੀ ਸਵਰਗਵਾਸੀ ਨੇ 12 'ਚ ਚੜ੍ਹਾਈ ਕਰ ਗਏ ਸੀ, ਮਾਤਾ ਗੁਰਮੇਲ ਕੌਰ ਜੀ ਜੀ ਉਹ ਵੀ ਚੜ੍ਹਾਈ ਕਰ ਗਏ ਜੀ ਜੀ। ਅਤੇ ਪਿੰਡ ਮੇਰੇ ਸਮਰਾਲੇ ਗੁਬਾਲੇ ਵੱਡਾ ਬ੍ਰਦਰ ਜੀ ਦਰਸ਼ਨ ਸਿੰਘ ਰਹਿ ਰਿਹਾ, ਦੋ ਭੈਣਾਂ ਨੇ ਉਹ ਆਪਣੇ ਆਪਣੇ ਘਰ ਵੱਸਦੀਆਂ ਨੇ, ਬਹੁਤ ਵਧੀਆ। ਅਤੇ ਮੈਂ ਅੱਜ ਕੱਲ੍ਹ ਇੱਥੇ ਲੁਧਿਆਣੇ ਰਹਿ ਰਿਹਾ। ਮਹਿੰਦੀ ਬ੍ਰਦਰ, ਬਚਪਨ ਦੇ ਵਿੱਚ ਸਖੀਆਂ ਸਹੇਲੀਆਂ ਦੇ ਨਾਲ ਕਿੱਥੇ ਖੇਡਦੇ ਸੀ? ਹਾਂਜੀ ਭਾਜੀ, ਮੇਰਾ ਪਿੰਡ ਪਾੜਾ ਜੀ, ਜ਼ਿਲ੍ਹਾ ਗੁਰਦਾਸਪੁਰ ਜੀ ਜੀ। ਅਤੇ ਮੇਰੇ ਬ੍ਰਦਰ ਜੀ ਮੌਜੂਦਾ MLA ਬਰਿੰਦਰਮੀਤ ਸਿੰਘ ਪਾੜਾ ਜੀ ਜੀ ਜੀ, ਉਹਨਾਂ ਦੀ ਫੈਮਿਲੀ 'ਚੋਂ ਮੈਂ ਬਿਲੋਂਗ ਕਰਦੀ ਹਾਂ ਜੀ ਜੀ ਜੀ। ਅਤੇ ਬਸ ਪਿੰਡ ਦੇ ਵਿੱਚ ਹੀ, ਗੁਰਦਾਸਪੁਰ ਸ਼ਹਿਰ 'ਚ ਮੈਂ ਪੜ੍ਹੀ ਹਾਂ ਜੀ, ਗੋਲਡਨ ਪਬਲਿਕ ਸਕੂਲ ਦੇ ਵਿੱਚ। ਅਤੇ ਪਿੰਡ 'ਚ ਹੀ ਜੰਮੇ ਹਾਂ, ਪਿੰਡ 'ਚ ਹੀ ਪਲੇ ਹਾਂ। ਚਲੋ, ਅਤੇ 2006 ਦੇ ਵਿੱਚ ਅਸੀਂ ਜਿਹੜੇ ਮੇਰੀ ਫੈਮਿਲੀ ਆ, ਮੇਰੇ ਪਾਪਾ 2004 ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ, ਅਸੀਂ 2006 ਦੇ ਵਿੱਚ ਲੁਧਿਆਣੇ ਆ ਗਈ ਸੀ ਸਾਰੀ ਫੈਮਿਲੀ। ਹਰ ਬੰਦੇ ਦੇ ਵੱਖੋ ਵੱਖਰੇ ਸ਼ੌਂਕ ਹੁੰਦੇ, ਹਾਂਜੀ, ਕੀ ਚਾਹੁੰਦੇ ਸੀ ਜ਼ਿੰਦਗੀ 'ਚ ਬਣਨਾ? ਜ਼ਿੰਦਗੀ 'ਚ ਜਿਹੜਾ ਮੇਰਾ ਸੀਗਾ ਵੀ ਮੈਂ ਦਿਲੋਂ ਜੋ ਚਾਹੁੰਦੀ ਸੀ ਜੀ ਜੀ ਜੀ, ਕਿ ਮੈਂ ਟੀਚਿੰਗ ਲਾਈਨ ਦੇ ਵਿੱਚ ਜਾਣਾ ਚਾਹੁੰਦੀ ਸੀ ਜੀ ਜੀ। ਫਿਰ ਗੇਕੀ ਵੱਲੋਂ ਮੁੜ ਕੇ ਵੀ ਮੁੜ ਗਿਆ? ਮੇਰੇ ਪਾਪਾ ਨੂੰ ਸ਼ੌਂਕ ਸੀ, ਪਹਿਲਾਂ ਉਹ ਵੀ ਗੇਕੀ ਕਰਦੇ ਰਹੇ? ਨਹੀਂ, ਬਿਲਕੁਲ ਨਹੀਂ ਸੀ ਕਰਦੇ ਜੀ, ਉਹਨਾਂ ਨੂੰ ਉਦਾਂ ਨੈਚੁਰਲੀ ਸ਼ੌਂਕ ਸੀਗਾ। ਜਦੋਂ ਸੁਣਦੇ ਸੀਗੇ ਪੁਰਾਣੇ ਸਿੰਗਰ ਜੋ ਵੀ ਸੁਣਦੇ ਸੀ, ਜਿਨ੍ਹਾਂ ਨੂੰ ਵੀ, ਮੇਰੀ ਹੋਰ ਸਾਡੇ ਜਿਹੜੀ ਫੈਮਿਲੀ ਸੀਗੀ ਜੀ, ਸਾਡੇ ਜੋ ਵੀ ਮੇਰੇ ਚਾਚੇ ਤਾਏ ਜਾਂ ਮੇਰੇ ਦਾਦੀ ਜੀ, ਉਹਨਾਂ ਨੂੰ ਤਾਂ ਬਿਲਕੁਲ ਵੀ ਉਹ ਇਸ ਲਾਈਨ ਨੂੰ ਬਿਲਕੁਲ ਵੀ ਲਾਈਕ ਨਹੀਂ ਸੀ ਕਰਦੇ, ਬਟ ਇੱਕ ਮੇਰੇ ਫਾਦਰ ਸਾਹਿਬ ਸੀ ਜਿਨ੍ਹਾਂ ਨੂੰ ਸ਼ੌਂਕ ਸੀਗਾ ਕਿ ਮੈਂ ਸਿੰਗਰ ਬਣਾ ਜੀ ਜੀ। ਗੁਰਦਾਸਪੁਰ ਦੇ ਕੋਲੇ ਆ ਪਿੰਡ ਤਿਬੜੀ, ਉੱਥੇ ਅਖਾੜਾ ਸੀਗਾ ਮੇਰਾ, ਤੇ ਉੱਥੇ ਉਹਨਾਂ ਨੇ ਫਸਟ ਟਾਈਮ ਮਤਲਬ ਕਿ ਜਦੋਂ ਮੈਨੂੰ ਦੇਖਣ ਆਏ ਤੇ ਬੈਠੇ, ਜਦੋਂ ਮੈਨੂੰ ਦੇਖਿਆ ਉਹਨਾਂ ਨੇ, ਜਦੋਂ ਮੈਂ ਗਾਇਆ ਤੇ ਉਸ ਟਾਈਮ ਉਹ ਬਹੁਤ ਜ਼ਿਆਦਾ ਰੋਈ। ਯਾਨੀ ਕਿ ਮੈਂ ਇਹ ਨਹੀਂ ਕਹਿ ਸਕਦੀ, ਉਹ ਸੋਚਦੇ ਸੀਗੇ ਵੀ ਜੋ ਮੈਂ ਚਾਹੁੰਦਾ ਆ, ਭਾਵੁਕ ਬਹੁਤ ਜ਼ਿਆਦਾ ਹੋ ਗਏ ਉਸ ਟਾਈਮ। ਮੇਰੇ ਫਾਦਰ ਸਾਹਿਬ
ਨਾਲੇ ਮੈਨੂੰ ਦੇਖਦੇ ਸੀ ਨਾਲੇ ਹੱਸਦੇ ਸੀ ਨਾਲੇ ਰੋਂਦੇ ਵੀ ਸੀ ਚਲੋ ਖੁਸ਼ੀ ਵੀ ਮਹਿਸੂਸ ਕੀਤੀ ਹਾਂਜੀ ਤੇ ਚਲੋ ਮੈਂ ਹੁਣ ਸੋਚਦੀ ਹਾਂ ਕਿ ਜੇ ਅੱਜ ਉਹ ਹੁੰਦੇ ਤਾਂ ਉਹ ਬਹੁਤ ਖੁਸ਼ ਹੋਣੇ ਸੀ ਕੀ ਗੱਲ ਕੀ ਹੋਈ ਡੈਥ ਕਿਦਾਂ ਹੋਈ ਉਹਨਾਂ ਨੂੰ ਅਟੈਕ ਹੋ ਗਿਆ ਸੀ ਚਲੋ ਪਰਮਾਤਮਾ ਦੇ ਰੋਹ ਹਾਂਜੀ ਲੱਖੀ ਬਾਈ ਜੀ ਹਾਂਜੀ ਕਿਹੜੇ ਗਾਇਕਾਂ ਦੀ ਗਾਇਕੀ ਤੁਹਾਨੂੰ ਗਾਇਕੀ ਵੱਲ ਖਿੱਚ ਲਈ ਮੇਰੇ ਜੀ ਬਾਪੂ ਜੀ ਜੀ ਸਰਦਾਰ ਤੇਜਾ ਸਿੰਘ ਜੀ ਜਦ 1976 ਵਿੱਚ ਐਮਰਜੈਂਸੀ ਲੱਗੀ ਹੈ ਜੀ ਉਹਨਾਂ ਨੇ ਬਾਦਲ ਸਾਹਿਬ ਉਹਨਾਂ ਨਾਲ ਗ੍ਰਿਫਤਾਰੀ ਦਿੱਤੀ ਅੰਮ੍ਰਿਤਸਰ ਉਹਨਾਂ ਨੂੰ ਪਟਿਆਲੇ ਜੇਲ੍ਹ ਭੇਜਤਾ ਪਟਿਆਲੇ ਜੇਲ੍ਹ ਦੇ ਵਿੱਚ ਉਹਨਾਂ ਨੂੰ ਮਿਲਿਆ ਜਗ ਸਿੰਘ ਜੱਗਾ ਪੁਰਾਣਾ ਕਲਾਕਾਰ ਹਾਂ ਜੀ ਉਹਦੇ ਬਾਹਾਂ 'ਚ ਚੂੜੀਆਂ ਪਾ ਕੇ ਇੰਨੀਆਂ ਡੰਡਾ ਵਜਾ ਕੇ ਗਾਉਂਦਾ ਹੁੰਦਾ ਸੀ ਮੈਨੂੰ ਉਹਨਾਂ ਦੀ ਦੋਸਤੀ ਹੋ ਗਈ ਮੇਰੀ ਮਾਤਾ ਮੈਂ ਦੂਸਰੀ ਕਲਾਸ 'ਚ ਪੜ੍ਹਦਾ ਸੀ ਤੀਸਰੀ 'ਚ ਥੋੜ੍ਹਾ ਥੋੜ੍ਹਾ ਪਤਾ ਜਦ ਵੀ ਮੁਲਾਕਾਤ ਨੂੰ ਜਾਂਦੇ ਸੀ ਨਾ ਤਾਂ ਮੈਨੂੰ ਨਾਲ ਲੈ ਜਾਂਦੇ ਸੀ ਮੈਨੂੰ ਬੱਚਾ ਕਰਕੇ ਉਹ 86 ਕੈਦੀ ਕਰਕੇ ਮੈਨੂੰ ਜੇਲ੍ਹ ਅੰਦਰ ਵੀ ਜਾਣ ਦਾ ਮੌਕਾ ਮਿਲ ਜਾਂਦਾ ਸੀ ਘੰਟਾ ਉਹ ਮੈਨੂੰ ਗੋਦੀ 'ਚ ਪੜ੍ਹ ਕੇ ਖਿਡਾਉਂਦੇ ਸੀ ਮੇਰਾ ਬਾਪੂ ਦੱਸਦੇ ਸੀ ਵੀ ਇਹ ਵੀ ਇਹ ਕਲਾਕਾਰ ਨੇ ਜਦੋਂ ਜੇਲ੍ਹ ਤੋਂ ਬਾਹਰ ਆਏ ਉਹਨਾਂ ਦੇ ਮੇਰੇ ਘਰ ਆਉਣਾ ਜਾਣਾ ਸ਼ੁਰੂ ਹੋ ਗਿਆ ਜੱਗਾ ਜੀ ਦਾ ਮੇਰੇ ਬਾਪੂ ਨਾਲ ਦੋਸਤੀ ਹੋਈ ਜਾਂ ਕਿਤੇ ਉੱਧਰ ਪ੍ਰੋਗਰਾਮ ਹੋਣਾ ਉਹਨਾਂ ਨੇ ਘਰ ਆਉਣਾ ਅਤੇ ਉਹ ਕਈ ਵਾਰ ਮੋਟਰ 'ਤੇ ਬੈਠੇ ਬੈਠੇ ਉਹਨਾਂ ਨੇ ਗਾਉਣਾ ਅਤੇ ਮੇਰੇ ਬਾਪੂ ਜੀ ਨੂੰ ਬਹੁਤ ਸ਼ੌਂਕ ਸੀ ਮੇਰੇ ਵੱਡੇ ਕਜ਼ਨ ਬ੍ਰਦਰ ਦੇ ਵਿਆਹ ਦੇ ਵਿੱਚ ਫੈਮਿਲੀ ਜੁਆਇੰਟ ਸੀ ਉਹਨਾਂ ਨੇ ਮਤਲਬ ਦਰਦਾਰ ਸੰਧੂ ਦਾ ਖੜਾ ਵੀ ਲਵਾਇਆ ਸੀ ਅਤੇ ਪਿੰਡ ਖੇਡ ਮੇਲੇ ਦੇ ਸਦੀਕ ਸਾਹਿਬ ਦਾ ਵੀ ਲਵਾਇਆ ਸੀ ਚਮਕੀਲਾ ਜੀ ਦਾ ਵੀ ਲਵਾਇਆ ਸੀ ਅਤੇ ਉਹ ਮੈਨੂੰ ਨਾ ਉੱਧਰ ਨੂੰ ਪ੍ਰੇਰਿਤ ਕਰਤਾ ਸ਼ੌਂਕ ਨੇ ਉਹ ਜਾ ਕਿਤੇ ਖੜਾ ਦੇਖਣ ਜਾਂਦੇ ਤੇ ਮੈਨੂੰ ਨਾਲ ਲੈ ਜਾਂਦੇ ਸੀ ਜੀ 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 ਸਾਨੂੰ ਸਿੱਖਣ ਦੇ ਲਈ ਕੋਈ ਵੀ ਮਾਸਟਰੀ ਡਾਕਟਰੀ ਹੈ ਨਾ ਉਸਤਾਦ ਮੁਰਸ਼ਦ ਦੀ ਲੋੜ ਜ਼ਰੂਰ ਉਸਤਾਦ ਮੁਰਸ਼ਦ ਹੈ ਨਾ ਬਈ ਮੈਂ ਗੁਰੂ ਮੰਨਿਆ ਚਮਕੀਲਾ ਜੀ ਨੂੰ ਅੰਮ੍ਰਿਤ ਸਿੰਘ ਚਮਕੀਲਾ ਜੀ ਨੂੰ ਉਹਨਾਂ ਨੂੰ ਕਿਉਂ ਮੰਨਿਆ ਕਿੱਥੋਂ ਮੰਨਿਆ ਮੇਰਾ ਬਾਪੂ ਜੀ ਮੈਨੂੰ ਮੋਢਿਆਂ 'ਤੇ ਚੱਕ ਕੇ ਖਾੜਾ ਦਿਖਾਉਣ ਲੱਗ ਗਿਆ ਕਿਹੜੇ ਪਿੰਡ ਪਿੰਡ ਹਰਿਓਂ ਕਲਾਂ ਜੀ ਸੁਰਿੰਦਰ ਸ਼ਿੰਦਾ ਜੀ ਬੁੱਕ ਕੀਤਾ ਜੀ ਗੜੀ ਤਰਖਾਣਾ ਦਾ ਅਮਰਜੀਤ ਮਾਮਾ ਤੁਸੀਂ ਨਾਂ ਸੁਣਿਆ ਹੋਣਾ ਸੁਰਿੰਦਰ ਸ਼ਿੰਦਾ ਜੀ ਦਾ ਸੈਕਟਰੀ ਸਟੇਟ ਸੈਕਟਰੀ ਅਮਰਜੀਤ ਮਾਮੇ ਦੇ ਪਿੰਡੋਂ ਬਰਾਤ ਸੀ ਜੀ ਗੜੀ ਤਰਖਾਣਾ ਤੋਂ ਹਰਿਓਂ ਅਤੇ ਸੁਰਿੰਦਰ ਸ਼ਿੰਦਾ ਜੀ ਦਾ ਖਾੜਾ ਸੀ ਅਸੀਂ ਤਾਂ ਸੁਰਿੰਦਰ ਸ਼ਿੰਦਾ ਜੀ ਦਾ ਖਾੜਾ ਦੇਖਣ ਗਏ ਸੀ ਜੀ ਜੀ ਸਾਰੇ ਮੇਰੇ ਬਾਪੂ ਜੀ ਮੋਢਿਆਂ 'ਤੇ ਬਿਠਾ ਕੇ ਲੈ ਗਿਆ ਛੋਟਾ ਜਿਹਾ ਸੀ ਮੈਂ ਜਦੋਂ ਅਸੀਂ ਗਏ ਜੀ ਚੌਥੀ ਕਲਾਸ 'ਚ ਪੜ੍ਹਦਾ ਸੀ ਮੈਂ ਜਦੋਂ ਖਾੜਾ ਦੇਖਣ ਆਉਣ ਲੱਗੇ ਉੱਥੇ ਸੁਰਿੰਦਰ ਸ਼ਿੰਦਾ ਜੀ ਨੇ ਡੇਢ ਘੰਟਾ ਲਾ ਕੇ ਕਹਿੰਦਾ ਵੀ ਮੈਂ ਅੱਗੇ ਜਾਣਾ ਵੀ ਤੁਹਾਨੂੰ ਮੈਂ ਇੱਕ ਕਲਾਕਾਰ ਦੇ ਕੇ ਜਾਊਂ ਜੀ ਵੀ ਹੁਣ ਉਹ ਗਾਊਗਾ ਪਰਿਵਾਰ ਵਾਲੇ ਰੌਲਾ ਪਾਉਣ ਲੱਗੇ ਨਹੀਂ ਜੀ ਨਹੀਂ ਤੁਸੀਂ ਗਾਓ ਨਹੀਂ ਅਸੀਂ ਜਾਣਦੇ ਜੀ ਕੌਣ ਕਲਾਕਾਰ ਆ ਕਹਿੰਦਾ ਬੰਬ ਐਟਮ ਬੰਬ ਛੱਡ ਕੇ ਜਾਊਂਗਾ ਤੁਸੀਂ ਯਾਦ ਕਰੋਗੇ ਤਾਂ ਜਦੋਂ ਜੀ ਕਾਰ ਦੇ ਵਿੱਚੋਂ ਪਹਿਲਾਂ ਨਹੀਂ ਕੱਢਿਆ ਉਹਨਾਂ ਨੇ ਉਹਨਾਂ ਦੇ ਫੱਟੇ ਵਾਲਾ ਕੁੜਤਾ ਹੱਥ 'ਚ ਤੁੰਬੀ ਨਾਲ ਸੋਨੀਆ ਜੀ ਉਸ ਸਟੇਜ 'ਤੇ ਪਹਿਲਾਂ ਗੁਲਸ਼ਨ ਕੋਮਲ ਜੀ ਗਾ ਰਹੇ ਸੀ ਉਦੋਂ ਉਹਨਾਂ ਨੇ ਗਾਇਆ ਸੀ ਸ਼ਿੰਦਾ ਜੀ ਨੇ ਉਹ ਸ਼ਾਇਦ ਰਿਕਾਰਡ ਨਹੀਂ ਕਰਾਇਆ ਸੀ ਮੈਂ ਡਿੱਗੀ ਤਲਕ ਕੇ ਚਲੇ ਜੇਠ ਨੇ ਪਹਿਲਾਂ ਹੀ ਉਹਨਾਂ ਨੇ ਗਾਇਆ ਜੀ ਅਤੇ ਗੀਤ ਕੱਢ ਕੇ ਰੱਖਤਾ ਲੋਕ ਸ਼ਿੰਦਾ ਜੀ ਨੂੰ ਕਹਿੰਦੇ ਜਾਓ ਜੀ ਤੁਸੀਂ ਚਲੋ ਜੀ ਉਹ ਗਾਉਣ ਲੱਗ ਗਏ ਤਕਰੀਬਨ 2 ਘੰਟੇ ਲਗਾਤਾਰ ਖਾੜਾ ਚੱਲਦਾ ਰਿਹਾ 2-2.5 ਘੰਟੇ ਅਮਰ ਸਿੰਘ ਚਮਕੀਲਾ ਜੀ ਨੇ 2 ਘੰਟੇ ਲਾਏ 2 ਘੰਟੇ 2 ਘੰਟਿਆਂ ਤੋਂ ਵੀ ਵੱਧ ਜੀ ਉਦੋਂ 4-4 ਘੰਟੇ ਖਾੜੇ ਚੱਲਦੇ ਸੀ ਜੀ ਅਤੇ 2 ਘੰਟੇ ਉੱਪਰ ਟਾਈਮ ਲਾਇਆ ਅਤੇ ਲੋਕਾਂ ਨੇ ਉਹ ਸ਼ਿੰਦਾ ਜੀ ਨੂੰ ਭੁੱਲ ਗਏ ਅਤੇ ਉੱਥੇ ਰੁਪਈਆਂ ਦੀ ਬਰਸਾਤ ਹੋ ਗਈ ਮੇਰੇ ਬਾਪੂ ਜੀ ਨੂੰ ਵੀ ਸ਼ੌਂਕ ਤੀ ਉਹਦੇ ਕੋਲ 50-50 ਦੀ ਕਾਪੀ ਸੀ ਜੇਬ 'ਚ ਕਿਉਂਕਿ ਜਿਹੜੀ ਬਰਾਤ ਗਈ ਸੀ ਉਹ ਮੇਰੇ ਚਾਚਾ ਜੀ ਦਾ ਲੜਕਾ ਗੜੀ ਵਿਆਹਿਆ ਹੈ ਮੈਂ ਇੱਕ ਚੀਜ਼ ਦੇਖੀ ਵੀ ਉਹ ਪੈਸੇ ਨਹੀਂ ਚੱਕਦੇ ਸੀਗੇ ਜਿੰਨੇ ਲੱਗਦੇ ਲੋਕ ਆਏ ਰੱਖੀ ਜਾਂਦੇ ਅਤੇ ਮੂਹਰੇ ਢੇਰ ਲੱਗ ਗਿਆ ਐਡਾ ਬੜਾ ਨੋਟਾਂ ਦਾ ਉਹ ਜ਼ਮਾਨੇ 'ਚ ਜਾਣੀ 5 ਦੇ ਢੋਲਕ ਮਾਸਟਰ ਸੀ ਉਹ ਢੋਲਕ ਵਾਲੇ ਬੈਗ 'ਚ ਰੁਪਈਏ ਪਾਉਂਦਾ ਬਣ ਕੇ ਲਿਆਏ ਸੀ ਤੇ ਉਹਨਾਂ ਨੇ ਜਾਣਦੇ ਹੋਏ ਇਹ ਵੀ ਬੋਲਿਆ ਕਹਿੰਦੇ ਵੀ ਆਹ ਜਿਹੜੀ ਤੁਹਾਡੀ ਸਟੇਜ ਆ ਇਹਨੇ ਮੈਨੂੰ ਅੱਧਾ ਕਲਾਕਾਰ ਬਣਾਤਾ ਮੇਰਾ ਹੌਸਲਾ ਇੰਨਾ ਤੁਸੀਂ ਵਧਾਤਾ ਵੀ ਹੁਣ ਮੈਂ ਮੇਰਾ ਜਲਦੀ ਹੀ ਕੋਈ ਮਾਰਕੀਟ ਦੇ ਵਿੱਚ ਤੁਹਾਨੂੰ ਤਬਾ ਆਊਗਾ ਸੁਣਿਆ ਅਤੇ ਫਿਰ ਮੇਰੇ ਹਿਸਾਬ ਨਾਲ ਜੀ ਮੈਂ 2 ਸਾਲਾਂ ਬਾਅਦ ਖਾੜਾ ਸੁਣਿਆ ਸੀ ਦੁਬਾਰਾ ਪੜੋਦੀ 2 ਸਾਲਾਂ ਬਾਅਦ ਪੜੋਦੀ ਉਦੋਂ ਉਹ ਫਿਰ ਜੋਬਨਤੇ ਸੀ ਉਦੋਂ ਤਾਂ 2-3 ਤਵੇ ਆ ਗਏ ਸੀ ਕਾਫੀ ਖਾੜੇ ਦੇਖੇ ਜੀ ਚਮਕੀਲਾ ਜੀ ਦੇ ਮਹਿੰਦੀ ਬਰਾੜੀ ਕੋਈ ਬਚਪਨ ਦੀ ਸ਼ਰਾਰਤ ਸਾਂਝੀ ਕਰਦੇ ਹੋ ਸਖੀਆਂ ਸਹੇਲੀਆਂ ਦੀਆਂ ਤੁਸੀਂ ਕਦੇ ਉਹਨਾਂ ਦੀ ਗੁੱਤਾਂ ਪੱਟੀਆਂ ਹੋਣਗੀਆਂ ਮੈਂ ਤੁਹਾਡੀ ਪੱਟੀਆਂ ਹੋਣੀਆਂ ਨਾ ਕੋਈ ਵੀ ਸ਼ਰਾਰਤ ਸਾਂਝੀ ਹਾਂਜੀ ਹਾਂਜੀ ਸ਼ਰਾਰਤ ਸੀ ਕਿ ਸਕੂਲ ਦੇ ਵਿੱਚ ਜੀ ਕਾਫੀ ਸ਼ਰਾਰਤਾਂ ਬਹੁਤ ਜ਼ਿਆਦਾ ਸ਼ਰਾਰਤਾਂ ਕਰਦੀ ਸੀ ਮੈਂ ਬਚਪਨ 'ਚ ਬਹੁਤ ਸੀ ਹਾਂਜੀ ਉਹ ਜਦੋਂ ਅੱਧੀ ਛੁੱਟੀ ਹੋਣੀ ਹਾਂਜੀ ਤੇ ਸੀਗਾ ਕਈ ਵਾਰ ਤਾਂ ਮੈਂ
ਟਿਫਨ ਵੀ ਇੱਕ ਦੂਸਰੇ ਦਾ ਸੀ ਕੱਢ ਕੇ ਖਾ ਜਾਣਾ ਉਹਨਾਂ ਨੇ ਮੇਰਾ ਖਾ ਜਾਣਾ ਮੈਨੂੰ ਪਤਾ ਹੀ ਨਹੀਂ ਸੀ ਹੁੰਦਾ ਬਾਅਦ ਚ ਪਤਾ ਲੱਗਦਾ ਸੀ ਤੇ ਉਹ ਬਾਅਦ ਚ ਸੀ ਉਹਨੇ ਸੈਂਟਰ ਚ ਖੜਾ ਕੇ ਮੈਨੂੰ ਇੱਕ ਨੇ ਮੇਰੀ ਬੋਤ ਉਧਰੋਂ ਫੜ ਲੈਣੀ ਇੱਕ ਨੇ ਗੁੱਤਾਂ ਸੜ ਮੈਨੂੰ ਘੁਮਾ ਕੇ ਦੋਨਾਂ ਨੇ ਗਰਾਊਂਡ ਚ ਘੁਮਾ ਦਿੰਦੀਆਂ ਹੁੰਦੀ ਸੀ ਬਹੁਤ ਸ਼ਰਾਰਤੀ ਹੁੰਦੀ ਸੀ ਤੇ ਮੈਂ ਵੀ ਏਦਾਂ ਹੀ ਤੇ ਕਈ ਵਾਰ ਗੁੱਤਾਂ ਪੱਟ ਦੇਣੀਆਂ ਕਈ ਵਾਰ ਮੇਨ ਜਿਹੜੀ ਅਸੀਂ ਸ਼ਰਾਰਤ ਕੀ ਕਰਦੇ ਹੁੰਦੇ ਸੀ ਜਦੋਂ ਛੁੱਟੀ ਹੋਣੀ ਦੁਪਹਿਰੇ 2 ਵਜੇ ਅਸੀਂ ਲੋਕਾਂ ਦੀਆਂ ਬੈਲਾਂ ਵਜਾਉਣੀਆਂ ਬੈਲਾਂ ਵਜਾ ਕੇ ਭੱਜ ਲੈਣਾ ਫਟਾਫਟ ਮਗਰ ਲਾ ਲੈਣੀਆਂ ਦੋ ਕੁੰਡੇ ਖੜਕਾਉਂਦੇ ਹੋਣਗੇ ਕੁੰਡੇ ਖੜਕਾ ਦਿੰਦੇ ਇਹ ਲੋਕਾਂ ਨੂੰ ਠਾਲ ਦੇਣਾ ਪਤਾ ਹਾਂਜੀ ਜੇ ਸੁੱਤੇ ਹੁੰਦੇ ਬੈਲਾਂ ਖੜਕਾ ਕੇ ਭੱਜ ਲੈਣਾ ਇਹ ਬਹੁਤ ਸ਼ਰਾਰਤਾਂ ਇਦਾਂ ਦੀਆਂ ਅਸੀਂ ਕੀਤੀਆਂ ਨੇ ਚਲੋ ਇਹ ਬੱਚਿਆਂ ਦੀ ਸ਼ਰਾਰਤਾਂ ਹੁੰਦੀਆਂ ਨੇ ਅੱਜ ਵੀ ਬੱਚੇ ਪਿੰਡਾਂ ਦੇ ਫੜਦੇ ਸੀ ਉਹ ਵੀ ਇਕੜੀ ਕਰਦੇ ਜੀ ਸ਼ਰਾਰਤ ਬਹੁਤ ਬਾਈ ਜੀ ਗਾਇਕੀ ਦੇ ਵਿੱਚ ਕਿੰਨਾ ਕੁ ਸੰਘਰਸ਼ ਕਰਨਾ ਪਿਆ ਦੇਖੋ ਜੀ ਮੈਂ ਤੁਹਾਨੂੰ ਦੱਸਦਾ ਵੀ ਉਹ ਚਮਕੀਲਾ ਜੀ ਦੇ ਖੜੇ ਦੇਖ ਕੇ ਪ੍ਰਭਾਵਿਤ ਹੋ ਗਏ ਜੀ ਸੋਚਿਆ ਵੀ ਮੈਂ ਵੀ ਗੱਲਾਂ ਕਰਦਾ ਜੀ ਤੇ ਮੇਰੇ ਮਾਮਾ ਜੀ ਦਾ ਲੜਕਾ ਮੈਂ ਨਾਨਕੇ ਜਾਂਦਾ ਹੁੰਦਾ ਸੀ ਪਿੰਡ ਰਾਏ ਭੁੱਟਾ ਜੀ ਉਹ ਕਾਫੀ ਫੇਮਸ ਰਾਈਟਰ ਸੀ ਉਸ ਟਾਈਮ ਜੀ ਸਤੂਰ ਸਾਹਿਬ ਨੇ ਉਹਨਾਂ ਦਾ ਗੀਤ ਗਾਇਆ ਸੀ ਅੰਬਰਾਂ ਦਾ ਚੰਨ ਅਸਤੀਫਾ ਦੇ ਗਿਆ ਮੁੱਖ ਦੇਖ ਕੇ ਪਜਾ ਲਵਲੀ ਨਿਰਮਾਣ ਜੀ ਦੇ ਗੋਰੀ ਗੱਲ ਤੇ ਕਾਲੇ ਜਿੱਤਲੇ ਰਣਜੀਤ ਮਣੀ ਨੇ ਚਾਹੇ ਜੋਬੰਤੇ ਦੀ ਕਲਾਕਾਰ ਉਹਨਾਂ ਦੇ ਗੀਤ ਆਉਂਦੇ ਸੀ ਮੈਂ ਉੱਥੇ ਜਾਂਦਾ ਸੀ ਉਹ ਲਿਖਦਾ ਸੀ ਜਾਣੀ ਇੱਕ ਮੈਂ ਚੀਜ਼ ਦੇਖੀ ਜਦ ਚਮਕੀਲਾ ਜੀ ਗਾਉਂਦੇ ਸੀ ਉਹਨੇ ਕਹਿਣਾ ਵੀਰੇ ਮੇਰਾ ਆਪਣਾ ਲਿਖਿਆ ਗੀਤ ਇੱਦਾਂ ਜੀ ਇੱਦਾਂ ਲੱਗਿਆ ਯਾਰ ਮੈਂ ਵੀ ਆਪ ਹੀ ਲਿਖਾਂ ਆਪ ਹੀ ਗਾਵਾਂ ਇਹਦੇ ਵਾਂਗੂ ਵੀ ਇਹ ਬੰਦਾ ਜਦ ਹਰ ਇੱਕ ਗੀਤ ਗਾਉਂਦਾ ਇਹ ਕਹਿੰਦਾ ਵੀ ਮੈਂ ਆਪਣਾ ਲਿਖਿਆ ਗੀਤ ਆਪਣਾ ਲਿਖ ਕਿਸੇ ਦਾ ਗਾਉਂਦਾ ਹੀ ਨਹੀਂ ਇਹ ਤੇ ਮੈਂ ਕੋਸ਼ਿਸ਼ ਕੀਤੀ ਤੇ ਮੈਂ ਰਾਈਟਰ ਬਣ ਗਿਆ ਰਾਈਟਰ ਤੋਂ ਕਲਾਕਾਰ ਬਣ ਗਿਆ ਮੇਰੇ ਗਾਣੇ ਹੋਰ ਵੀ ਬਹੁਤ ਕਲਾਕਾਰਾਂ ਨੇ ਗਾਏ ਕਿਹੜੇ ਕਿਹੜੇ ਨੇ ਅੱਜ ਕੱਲ੍ਹ ਜੀ ਟੌਪ ਤੇ ਗੀਤ ਚੱਲ ਰਿਹਾ ਆਪਣਾ ਅਮਨ ਰੋਜੀ ਗਾ ਰਹੀ ਆ ਜੇ ਬਣ ਜੇ ਯਾਰ ਗਦਾਰ ਤਾਂ ਉਹਦਾ ਕੀ ਕਰੀਏ ਆਪਣਾ ਲਿਖਿਆ ਇੱਕ ਉਹ ਕਹਿੰਦੀ ਇਹ ਮੇਲਾ 2 ਦਿਨ ਦਾ ਲੋਕ ਦੁਨੀਆਂ ਪਿਛੜਦੀ ਜਾਵੇ ਉਹ ਵੀ ਆਪਣਾ ਇੱਕ ਦਾਰੂ ਵਾਲਾ ਗਾ ਰਹੀ ਆ ਉਹ ਗਾ ਰਹੀ ਆ ਤੇ ਬਾਕੀ ਤੇ ਹੋਰ ਗੋਗੀ ਘੁਮਾਣ ਬੈਠਾ ਮੁੰਡਾ ਅਮਰੀਕਾ ਤੇ ਉਹਨੇ 6 ਗੀਤ ਗਾਏ ਮਿਸ ਪੂਜਾ ਨੇ ਆਪਣੇ 4 ਗੀਤ ਗਾਏ ਨੇ ਹੁਣ ਤੱਕ ਕਿਹੜੀਆਂ ਗੀਤਾਂ ਮਨੋਂ ਸਟੇਜਾਂ ਸੰਗੀਤ ਸ਼ੁਰੂ ਕੀਤਾ ਦੀ ਸੁਖਜੀਤ ਕੌਰ ਨਾਲ ਜੀ ਜਿਹੜੀ ਮੁਹੰਮਦ ਸਦੀਕ ਜਿਹੜੀ ਅੱਜ ਕੱਲ ਮੁਹੰਮਦ ਸਦੀਕ ਨਾਲ ਗਾਉਂਦੀ ਹੈ ਉਹਦੇ ਨਾਲ ਸ਼ੁਰੂ ਕੀਤਾ ਕਿ ਇੱਕ ਵਸ ਦਦਾਰ ਸੰਧੂ ਦੇ ਮੇਲੇ ਤੇ ਗਏ ਸੀ ਜੀ ਉਥੋਂ ਬਸ ਨਜ਼ਰ ਹੀ ਲੱਗੀ ਕਿਸੇ ਦੀ ਫੋਨ ਹੀ ਆਇਆ ਵੀ ਭਾਜੀ ਮੈਂ ਤੁਹਾਡੇ ਨਾਲ ਗਾ ਨਹੀਂ ਸਕਦੀ ਫਿਰ ਜੀ ਚਲੋ ਮੈਂ ਰਜਿੰਦਰ ਕੁਮਾਰ ਜੀ ਕੋ ਆਇਆ ਰਜਿੰਦਰ ਸਿੰਘ ਕੋ ਆਇਆ ਕਿਸੇ ਮੁੰਡੇ ਨੂੰ ਰਿਕਾਰਡ ਕਰ ਉਹ ਕਹਿੰਦੇ ਯਾਰ ਤੂੰ ਆਪ ਗਾਲਾ ਮਾਂ ਜੀ ਮੈਂ ਤਾਂ ਨਹੀਂ ਗਾਉਣਾ ਮੇਰੇ ਨਾਲ ਇੱਦਾਂ ਹੋਈ ਉਹ ਕਹਿੰਦੇ ਨਹੀਂ ਤੂੰ ਖੰਨੇ ਜਾ ਕੁੜੀ ਸ਼ਾਲੂ ਆ ਮੈਨੂੰ ਕੌਣ ਅਮਰਜੋਤ ਵਾਂਗੂ ਗਾਉਂਦੀ ਆ ਤੇਰੀ ਟੋਨ ਹੈਗੀ ਆ ਅਤੇ ਤੁਸੀਂ ਚਮਕੀਲਾ ਜੀ ਉਹਨਾਂ ਨੂੰ ਟੱਚ ਨੇੜੇ ਦੇ ਤੇਰੇ ਰਹਿ ਕੇ ਗਾਓ ਅਤੇ ਚਲੋ ਜੀ ਫਿਰ ਉਹਨਾਂ ਨੇ ਮਿਹਰਬਾਨੀ ਹੋਈ ਉਹਨਾਂ ਨਾਲ ਅਸੀਂ ਮਿਲੇ ਸ਼ਾਲੂ ਜੀ ਨਾਲ ਉਹਨਾਂ ਦੇ ਇੰਡੀਕੇਸ਼ਨ ਵਧੀਆ ਰਿਹਾ ਸਾਡਾ ਸੈੱਟ ਬਣ ਗਿਆ ਫਿਰ ਅਸੀਂ 18 ਸਾਲ ਗਏ ਜੀ ਮੈਂ ਅਤੇ ਸ਼ਾਲੂ ਨੇ ਜਿਹਦੇ ਵਿੱਚੋਂ 9 ਕੈਸਟਾਂ ਸਾਡੀਆਂ ਅਤੇ ਬਾਕੀ ਸਿੰਗਲ ਟਰੈਕ ਕਾਫੀ ਆਏ ਅਤੇ ਕਾਫੀ ਨਾਮ ਬਣ ਗਿਆ ਸੀ ਚਲੋ ਅਚਾਨਕ ਉਹਨਾਂ ਨੂੰ ਅਟੈਕ ਹੋ ਗਿਆ ਉਹਨਾਂ ਦੀ ਡੈਥ ਹੋ ਗਈ ਉਹ ਤੋਂ ਬਾਅਦ ਹਾਂ ਸ਼ਾਲੂ ਦਾ ਜੀ ਇਹ ਖਾਸੀਅਤ ਵੀ ਸ਼ਾਇਦ ਕਿਸੇ ਕੁੜੀ ਕੋਈ ਨਹੀਂ ਗਾਉਂਦੀ ਇੰਨਾ ਉੱਚਾ ਜਿੰਨਾ ਉੱਚਾ ਗਾਉਂਦੀ ਸੀ ਉਹਦਾ ਪੰਜਵਾਂ ਗਲਾ ਸਾਫ਼ ਹੁੰਦਾ ਸੀ ਜਿਵੇਂ ਗਾਇਕੀ ਦਾ ਪੱਖ ਤੇ ਕਹਾਂ ਉਹ ਇੱਕ ਵੱਖਰਾ ਵਾ ਜੇ ਇਨਸਾਨੀਅਤ ਤੌਰ ਤੇ ਦੇਖਿਆ ਜਾਵੇ ਇਨਸਾਨੀਅਤ ਤੌਰ ਤੇ ਬਹੁਤ ਅੱਛੀ ਇਨਸਾਨ ਸੀ ਤੁਸੀਂ ਮਿਲੇ ਹੋ ਕਿਉਂਕਿ ਤੁਹਾਡੇ ਪਿੰਡ 3-4 ਅਸੀਂ ਖੜੇ ਹੋਏ ਮੈਂ ਐਕਚੁਅਲੀ ਘਰ ਵੀ ਆ ਗਈਆਂ ਘਰੇ ਵੀ ਆਏ ਹੋ ਤੁਸੀਂ ਅਸੀਂ ਉਸ ਤੋਂ ਬਾਅਦ ਜੇ ਆਪਾਂ ਉਹਨਾਂ ਦੀ ਇੱਕ ਫਿਲਮੀ ਟੱਚ ਰੱਖੀਏ ਨਾ ਉਹਨਾਂ ਦਾ ਜੇ ਫਿਲਮ 'ਚ ਕੰਮ ਕਰਦੇ ਬੜਾ ਵਧੀਆ ਲੱਗਣਾ ਤੁਹਾਨੂੰ ਕੈਮਰੇ ਦੇ ਵਿੱਚ ਲੁੱਕ ਬੜੀ ਵਧੀਆ ਉੱਠਦੀ ਸੀ ਉਹਨਾਂ ਉਹ ਜੀ ਉਹਦਾ ਖਾਸੀਅਤ ਜੇ ਕੋਈ ਘਰੇ ਆਵੇ ਪਹਿਲਾਂ ਰੋਟੀ ਖਾਣੇ ਤੋਂ ਬਿਨਾਂ ਨਹੀਂ ਜਾਣ ਦੇਣਾ ਚਾਹ ਪਾਣੀ ਤੋਂ ਬਿਨਾਂ ਨਹੀਂ ਜਾਣ ਦੇਣਾ ਤੇ ਪਿਆਰ ਕਰਨਾ ਹਰ ਇੱਕ ਦਾ ਕਿਉਂਕਿ ਜੇ ਗੁਣ ਬਹੁਤ ਘੱਟ ਬੰਦੇ ਦੇ ਬੰਦਾ ਪਰਮਾਤਮਾ ਪਾਉਂਦਾ ਬਸ ਉਹਨੇ ਠਾਣਾ ਲਗਾਇਆ ਜੀ ਉਹਦਾ ਨਾਮ ਬਹੁਤ ਬਣ ਗਿਆ ਸੀ ਮਾਤਾ ਜੀ ਦਾਤਾ ਜੀ ਦਾ ਕਿਰਪਾ ਨਾਲ ਉਹਨੂੰ ਕਲਾਕਾਰ ਵੀ ਪਿਆਰ ਕਰ ਦਿੱਤੀ ਉਹਦੀ ਆਵਾਜ਼ ਨੂੰ ਕਿਉਂਕਿ ਉਹ ਉੱਚਾ 5ਵਾਂ ਕਲਾ ਸਾਲ ਰੱਖਿਆ ਇੱਕ ਵਾਰ ਅਸੀਂ ਖਾਣਾ ਲਾਇਆ ਭਿੰਦੇ ਸ਼ਾਹ ਨੇ ਕਿਹਾ ਕਹਿੰਦਾ ਯਾਰ ਕੁੜੀ ਕਿੱਥੇ ਗਾਈ ਜਾਂਦੀ ਹੈ ਕਹਿੰਦਾ ਸੋਚ ਵੀ ਨਹੀਂ ਸਕਦਾ ਮੈਂ ਭਿੰਦੇ ਸ਼ਾਹ ਦੀ ਜਵਾਨੀ ਆ ਕਹਿੰਦਾ ਯਾਰ ਕਲਾਕਾਰ ਇੱਦਾਂ ਵੀ ਗਾਉਂਦੇ ਹੁੰਦੇ ਨੇ ਮੈਂ ਤਾਂ ਹੈਰਾਨ ਹਾਂ ਵੀ ਆਹ ਵੀ ਕਲਾਕਾਰੀ ਹੁੰਦੀ ਆ ਇਹ ਭਿੰਦੇ ਸ਼ਾਹ ਦੀ ਵਰਡਿੰਗ ਸੀ ਆਪਣਾ ਮਿੱਤਰ ਹੈ ਉਹ ਇਹੋ ਜਿਹਾ ਬੰਦਾ ਕਿਸੇ ਕਲਾਕਾਰ ਤੋਂ ਸੜਦਾ ਨਹੀਂ ਵਧੀਆ ਬੰਦਾ ਜਿਹਨੇ ਉਹਨੇ ਤਾਰੀਫ ਕੀਤੀ ਬਾਈ ਜੀ ਸਾਲ ਉਹ ਤੋਂ ਬਾਅਦ ਕਿੰਨੀਆਂ ਕੁੜੀਆਂ ਨਾਲ ਸਟੇਜਾਂ ਸਾਂਝੀਆਂ ਕਰਕੇ ਅੱਖ ਮਹਿੰਦੀ ਬਰੜ ਤੇ ਆ ਗਏ ਤੇ ਮੈਂ ਗਣਾ ਦਿੰਦਾ ਜੀ ਸਭ ਤੋਂ ਪਹਿਲਾਂ ਮੈਂ ਸਪਨਾ ਬਰਾੜ ਜੀ ਨੂੰ ਤੇਰੇ ਕਰੇ ਜੀ ਉਹਨਾਂ ਨੇ ਮੇਰੇ ਨਾਲ ਗਾਇਆ ਜੀ ਤੇ ਉਹਨਾਂ ਨੂੰ ਬਠਿੰਡਾ ਦੂਰ ਪੈਂਦਾ ਸੀ ਜੀ ਕਿ ਲਤਾ ਹੁੰਦੀ ਸੀ ਉਹ ਕਹਿੰਦੀ ਵੀ ਬਾਈ ਮੈਂ ਤੇਰੇ ਨਾਲ ਬਹੁਤ ਚੰਗੀ ਕੁੜੀ ਆ ਬਾਈ ਉਹ ਕਹਿੰਦੇ ਸੀ ਬੜੀ ਵਧੀਆ ਕੁੜੀ ਆ ਹਾਂ ਬਹੁਤ ਚੰਗੀ ਕੁੜੀ ਆ ਕਹਿੰਦੇ ਬਾਈ ਜੀ ਮੈਂ ਤੁਹਾਡੇ 3 ਮਹੀਨੇ ਸਾਰਤਾ ਜੀ ਵੀ ਹੁਣ ਤੁਸੀਂ ਨਾ ਨੇੜੇ ਲੋਕਲ ਕੁੜੀ ਲੱਭੋ ਉਹਦੇ ਬਾਅਦ 'ਚ ਜੀ ਅਸੀਂ ਕੀ ਕੀਤਾ ਸੁਖਜੀਤ ਕੌਰ ਨਾਲ ਗੱਲ ਕੀਤੀ ਵੀਰ ਦਵਿੰਦਰ ਬਾਹਰ 'ਚ ਲੱਗਿਆ ਸੀ ਸੁਖਜੀਤ ਕੌਰ ਨੇ 4 ਖਾੜੇ ਲਾਏ ਉਹ ਕਹਿੰਦੀ ਮੈਨੂੰ ਵੀ ਦੂਰ ਪੈਂਦਾ ਉਹ ਵੀ ਹਟ ਗਏ ਜੀ
फिर एक सपना सरबजीत सपना जी उन्हें एक महीना लाया वो कहती मैं तो सरसे आनी है मैं होर दूर पैंदा जी मैं खैर हुण की करिए फिर जी भुपिंदर गिल कनेडा चल गया जी जसविंदर जीतू का फोन आया वो कहते भी मैं तेरे सीजन लवा दिनी हाँ भी भुपिंदर गिल बाहर गए ने इन्नी देर आते नहीं छे महीने में उन्होंने गाया उन्होंने तो बाद जी अजक शरीफ नाम आदि कुड़ी जस्सी मेरा तबला मास्टर मरीद भाजी की शिकायत कहते मेरी शिकायत न ला लिया 15 खाड़े वे आए फिर जी जिथे गल टिकी आके सिमरन सिमी दे कुड़ी जी बाई पाली जी नाम आते वो मेरे ना आने लग गए जी वह शायद मेरे ना लंबा टाइम कट जाती कुड़ी का सुभाव चंगा वह भी बाई जी वो कहते मैं तो जद न मेहंदी बराड़ जी आ गए तो साड़ी मैरिज हुई मुंडा चंडीगढ़ विच पढ़दा कत्तवर शमा ही वड़दा मुंडा चंडीगढ़ विच पढ़दा कत्तवर शमा ही वड़दा पट्टू नित लड़ाइयां लड़दा सोनी नार दे पिछे नी जट पागल होया फिरदा मेरे प्यार दे पिछे नी मुंडा पागल होया फिरदा मेरे प्यार दे पिछे हो जट्टी सूट चक्के में पौंदी पूरी टौर शिकीनी लाउंदी हो जट्टी सूट चक्के में पौंदी पूरी टौर शिकीनी लाउंदी वीडियो नित बना के पौंदी फेसबुक दे उते मुंडे मर मर जान तेरी लुक दे उते री मुंडे मर मर जान कैंट लुक दे उते बहुत बढ़िया गीत अजकल दे दौर दा चक में सुनता ते गीत भी फिर चक में जाने हां जी अने मेहंदी बराड़ जी हां जी हुण तक किन्ने कलाकारां नाल स्टेज दा सांझी कर ली ਭਾਜੀ ਮੈਂ ਜ਼ਿਆਦਾ ਕਲਾਕਾਰਾਂ ਨਾਲ ਤਾਂ ਨਹੀਂ ਬਟ ਮੈਂ ਮਨਜੀਤ ਰੂਪੋ ਵਾਲੀ ਹੈ ਜੀ ਉਹਨਾਂ ਨਾਲ ਮੈਂ 5 ਸਾਲ ਗਾਏ ਜੀ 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 2006 ਦੇ ਵਿੱਚ ਜਦੋਂ ਅਸੀਂ ਲੁਧਿਆਣੇ ਆ ਗਏ ਸੀਗੇ ਜੀ ਜੀ ਤੇ 2008 ਦੇ ਵਿੱਚ ਮੈਂ ਭਾਜੀ ਨਾਲ ਸ਼ੁਰੂ ਕੀਤੀਆਂ ਸੀ ਸਟੇਜਾਂ ਤੇ ਫਿਰ ਬਸ ਉਹਨਾਂ ਨਾਲ ਹੀ ਲੰਮਾ ਸਟੇਜਾਂ ਲਾਈਆਂ ਪਰ ਰਿਕਾਰਡਿੰਗ ਨਹੀਂ ਕੋਈ ਰਿਕਾਰਡਿੰਗ ਕੋਈ ਨਹੀਂ ਕੈਸਟ ਕੋਈ ਨਹੀਂ ਸਿਰਫ ਲਾਈਵ ਸਟੇਜ ਜੀ ਭਾਜੀ ਹੁਣ ਤੱਕ ਸਾਲੂ ਨਾਲ ਮਹਿੰਦੀ ਬਰਾਮਾ ਕਿੰਨੇ ਕੁ ਗੀਤ ਆ ਚੁੱਕੇ ਮੇਰੀਆਂ ਜੀ ਸ਼ਾਲੂ ਜੀ ਨਾਲ 7 ਟੇਪਾਂ ਆਈਆਂ ਪਹਿਲਾਂ ਟੇਪਾਂ ਆਉਂਦੀਆਂ ਹੁੰਦੀਆਂ ਤੁਹਾਨੂੰ ਪਤਾ ਕਿਸ ਤਰ੍ਹਾਂ ਚੱਲਦੀ ਸੀ ਹਾਂ ਜੀ ਇੱਕ ਬਿੱਗ ਵੀ ਰਿਕਾਰਡ ਚੋਂ ਭੱਟੀ ਭੜੀ ਵਾਲਾ ਸਭ ਨੇ ਕੀਤੀ ਸੀ ਜੀ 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 ਇੱਕ M4 ਜੀ ਚੋਂ ਜੀ ਜੀ ਇੱਕ ਫੈਂਟੋਨ ਚੋਂ ਜੀ 2 ਟੀ ਸੀਰੀ ਚੋਂ ਜੀ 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 ਤੇ ਕਾਫੀ ਕਿਸਤਾਂ ਆਈਆਂ ਇੱਕ ਡੋਲਫਿਨ ਚੋਂ ਜੀ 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 ਤੇ ਫਿਰ ਸਿੰਗਲ ਟਰੈਕ ਆਨੰਦ ਚੋਂ ਜੀ ਤੇ ਕਾਫੀ ਟਰੈਕ ਸਿੰਗਲ ਵੀ ਘੱਟੋ ਘੱਟ ਵੀ ਸ਼ਾਲੂ ਜੀ ਦਾ ਮੈਨੂੰ ਲੱਗਦਾ ਵੀ 10 ਕੁ ਸਿੰਗਲ ਟਰੈਕ ਆਏ ਨੇ ਜੀ ਜੀ ਉਦੋਂ ਤੋਂ ਬਾਅਦ ਤੇ 4 ਸਿੰਗਲ ਟਰੈਕ ਇਹਨਾਂ ਨਾਲ ਆ ਗਏ ਆਪਣੇ ਜੀ ਜੀ ਹੁਣ 5ਵਾਂ ਤਿਆਰ ਹੈ ਲੱਖੀ ਬਾਈ ਜੀ ਕਾਫੀ ਲੰਬਾ ਸਮਾਂ ਹੋ ਗਿਆ ਤੁਹਾਨੂੰ ਗੇਕੀ ਦੇ ਵਿੱਚ ਚੱਲਦੇ ਹਾਂ ਤੁਹਾਡੀ ਸਟੇਜ ਦੇ ਉੱਤੋਂ ਕਈ ਬੰਦੇ ਜ਼ੀਰੋ ਵੀ ਹੋਏ ਹੋਣਗੇ ਤੇ ਕਈ ਹੀਰੋ ਵੀ ਬਣੇ ਹੋਣਗੇ ਸਟੇਜਾਂ ਦੇ ਬਹੁਤ ਕੁਝ ਦੇਖਣ ਹਾਂ ਜੀ ਜਿਹੜਾ ਨਿੰਜਾ ਅੱਜ ਕੱਲ੍ਹ ਟੌਪ ਤੇ ਚੱਲ ਰਿਹਾ ਹਾਂ ਜੀ ਇਹ 2 ਸਾਲ ਮੇਰਾ ਬੈਕ ਸਿੰਗਰ ਰਿਹਾ ਤੁਹਾਡਾ ਹਾਂ ਜੀ ਮੇਰਾ ਨੌਜਵਾਨਾਂ ਦਾ ਬੜਾ ਵਧੀਆ ਕਲਾਕਾਰ ਹੈ ਨਿੰਜਾ ਅੱਜ ਕੱਲ੍ਹ ਵਧੀਆ ਕਲਾਕਾਰ ਆ ਤੇ ਮੇਰੇ ਨਾਲ ਕੋਰਸ ਕਰਦਾ ਰਿਹਾ ਜੀ ਤੁਹਾਡੇ ਨਾਲ ਹਾਂ 2 ਸਾਲ ਜੀ ਕਿਉਂਕਿ ਉਹਨੂੰ ਲੈ ਕੇ ਆਏ ਸੀ ਹਰਵਿੰਦਰ ਸਿੰਘ ਬਿੱਟੂ ਜੀ ਜੀ ਉਹਨਾਂ ਦਾ ਜਿਹੜੇ ਹਰਵਿੰਦਰ ਹਾਂ ਅੱਜ ਕੱਲ੍ਹ ਅਕੈਡਮੀ ਆ ਉਹਨਾਂ ਦੀ ਹਰਵਿੰਦਰ ਬਿੱਟੂ ਜੀ ਕਹਿੰਦੇ ਵੀ ਲੱਖੀ ਯਾਰ ਇਹ ਆਪਣਾ ਬੱਚਾ ਜੀ ਇਹਨੂੰ ਆਪਾਂ ਸਟੇਜ ਤੇ ਟਾਈਮ ਵੀ ਦਿਆ ਕਰਨਾ ਤੇ ਇਹਦੀ ਤਿਆਰੀ ਵੀ ਕਰਾਉਣੀ ਆ ਤੈਨੂੰ ਕੋਰਸ ਵੀ ਕਰਾਇਆ ਕਰਨਾ ਦਾ ਗਾਣਾ ਫੁੱਲੇ ਹਾਂਜੀ ਹਾਂਜੀ ਹੁਣ ਸਾਡਾ 5ਵਾਂ ਗਾਲਾ ਸਾਹ ਹੁੰਦਾ ਸੀ ਜੀ ਸ਼ਾਲੂ ਜੀ 5ਵੇਂ ਗਾਲੇ ਤੇ ਗਾਉਂਦੇ ਸੀ ਉੱਚਾ ਗਾਉਂਦੇ ਸੀ ਉਹ ਬਰੋਬਰ ਕੋਰਸ ਕਰ ਕਰਕੇ ਉਹ ਗਾਲਾ ਐਂ ਡਾਂਗਰ ਕਾ ਬਣ ਗਿਆ ਨਿੰਜਾ ਕਦਰ ਕਰਦਾ ਪਹਿਲਾਂ ਉਹ ਮੁੱਕ ਨਹੀਂ ਨਹੀਂ ਜੀ ਬਿਲਕੁਲ ਨਹੀਂ ਮਤਲਬ ਜਦੋਂ ਸਾਡੀ ਮੈਡਮ ਦੀ ਡੈਥ ਹੋਈ ਆ ਜਿਹਨੂੰ ਮਾਤਾ ਕਹਿੰਦਾ ਹੁੰਦਾ ਸੀ ਉਹਨੇ ਫੋਨ ਕਰਕੇ ਵੀ ਅਫਸੋਸ ਨਹੀਂ ਕੀਤਾ
ਲੱਖੀ ਸਿੱਧੂ ਬੋਲਦਾ ਮੇਰੇ ਨਾਲ ਬੈਕਸਿੰਗ ਕਰ ਰਿਹਾ 2 ਸਾਲ ਕਹਿੰਦਾ ਜੀ ਉਹ ਤਾਂ ਪਛਾਣਦੇ ਨੀ ਹੁਣ ਕਿਸੇ ਪੁੱਛਿਆ ਮੈਂ ਉਹਨਾਂ ਦਾ ਦਿਮਾਗ ਚੇਂਜ ਕਰਤਾ ਵਿੱਚ ਓਪਰੇਸ਼ਨ ਕਰਕੇ ਕੁਛ ਕਹਿੰਦਾ ਨਹੀਂ ਜੀ ਉਹੀ ਆ ਮੈਂ ਫਿਰ ਆਪਣਿਆਂ ਨੂੰ ਕੌਣ ਭੁੱਲਦਾ ਹੁੰਦਾ ਕੋਈ ਨਹੀਂ ਭੁੱਲਦਾ ਉਹ ਕਹਿੰਦਾ ਜੀ ਉਹ ਤਾਂ ਮਤਲਬ ਨਹੀਂ ਪਛਾਣਦੇ ਹੁਣ ਕਿਸੇ ਨੂੰ ਵੀ ਨਹੀਂ ਪਛਾਣਦੇ ਮਾਹੌਲ ਜੀ ਬੜੀ ਵਧੀਆ ਗੱਲ ਆ ਤੇ ਅਸੀਂ ਤਾਂ ਸਭ ਨੂੰ ਪਛਾਣਦੇ ਹਾਂ ਅਸੀਂ ਵੀ ਉਨੀਆਂ ਸਟੇਜਾਂ ਮੈਂ ਲਾਈਆਂ ਉਹਨੇ ਤਾਂ ਉਹਦੀ ਉਮਰ ਨਹੀਂ ਹੋਣੀ ਜਿੰਨੀਆਂ ਮੈਂ ਲਾਈਆਂ ਨੇ ਤੇ ਜਿੰਨਾ ਮੈਨੂੰ ਮਾਣ ਮਿਲਿਆ ਮੈਨੂੰ ਜੀ 2003 ਵਿੱਚ ਤੇਜਾ ਜੀ ਮੈਨੂੰ 5 ਸਨਮਾਨ ਅਵਾਰਡ ਮਿਲੇ ਅਮਰ ਸਿੰਘ ਚਮਕੀਲਾ ਜੀ ਦੇ 2003 ਦੇ ਵਿੱਚ ਹਾਂਜੀ ਪਿੰਡ ਖਿਲਰੀਆਂ ਜ਼ਿਲ੍ਹਾ ਸੰਗਰੂਰ ਤੋਂ ਮੈਨੂੰ ਮਰੂਤੀ ਕਾਰ ਨਾਲ ਸਨਮਾਨ ਤੁਹਾਡੇ ਡੀ ਸੀ ਨੇ ਸੰਗਰੂਰ ਤੇ ਮੈਨੂੰ ਚਾਬੀਆਂ ਦਿੱਤੀਆਂ ਫਿਰ ਫਤਿਹਗੜ੍ਹ ਨਿਆਲਾ ਤੋਂ ਮੈਨੂੰ ਅਮਰ ਸਿੰਘ ਚਮਕੀਲਾ ਅਵਾਰਡ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਬਾਬਾ ਸ਼ਿੰਦਾ ਕਲਿੰਦਰ ਨੇ 2 ਗੋਲਡ ਮੈਡਲ ਪਾਏ ਤੇ ਉਹਨਾਂ ਨੇ ਅਮਰ ਸਿੰਘ ਚਮਕੀਲਾ ਅਵਾਰਡ ਪਿੰਡ ਬੁਰਕੜੇ ਤੋਂ ਅਮਰ ਸਿੰਘ ਚਮਕੀਲਾ ਅਵਾਰਡ ਤੇ ਮੈਨੂੰ ਜੀ ਧਰਮਕੋਟੋਂ ਮਜੀਸ਼ੀਅਨ ਪਰਿਵਾਰ ਬਹੁਤ ਵੱਡਾ ਮੇਲਾ ਕਰਾਉਂਦਾ ਗੁਰਸਿੱਖਾ ਘਰ ਬੜੇ ਸੁਰੀਲੇ ਕਲਾਕਾਰ ਦੀ ਉਹਨਾਂ ਨੇ ਵੀ ਮੈਨੂੰ 5 ਵਾਰ 6ਵੀਂ 5ਵੀਂ ਵਾਰ ਮੈਨੂੰ ਜੀ ਇੱਥੋਂ ਸ਼ਿਵ ਕੁਮਾਰ ਆਡੋਟੋਰੀਅਮ ਦੇ ਵਿੱਚ ਸ਼ਿਵ ਕੁਮਾਰ ਬਟਾਲਵੀ ਸੱਭਿਆਚਾਰਕ ਸੱਥ ਵਾਲਿਆਂ ਨੇ ਵੀ ਅਮਰ ਸਿੰਘ ਚਮਕੀਲਾ ਅਵਾਰਡ ਦਿੱਤਾ ਤੇ ਉਹਨੇ ਅਵਾਰਡ ਵੀ ਨਹੀਂ ਹਾਸਲ ਕੀਤੇ ਹੋਣੇ ਉਹਨੇ ਉਹਨੇ ਸਟੇਜਾਂ ਵੀ ਲਾਈਆਂ ਹੋਣਾ ਜਿੰਨਾ ਸਾਡਾ ਤਜਰਬਾ ਹੈ ਪਰ ਇਹ ਭੁੱਲ ਜਾਂਦੇ ਲੋਕ ਜੀ ਇੱਕ ਗੋਗੀ ਘੁਮਾਣਾ ਜੀ ਉਹ ਕਹਿੰਦਾ ਜੀ ਮੈਨੂੰ ਮੈਂ ਤਾਂ ਸ਼ਾਲੂ ਜੀ ਦਾ ਫੈਨ ਹਾਂ ਮੈਂ ਇਹਨੂੰ ਪੱਗ ਦੇਣੀ ਆ ਉਹਦੇ ਪੈਰੀ ਹੱਥ ਲਾਇਆ ਕਰੇ ਉਹਨੂੰ ਜੀ ਉਹ ਕਹਿੰਦਾ ਮੈਂ ਇਹਨਾਂ ਨੂੰ ਪੱਗ ਦਿੱਤੀ ਉਹਨੇ ਸਪੈਸ਼ਲ ਉਹਨੇ ਸਪੈਸ਼ਲ ਸ਼ੱਕਰ ਕਰੀ ਉਪਾ ਲਿਆ ਗੁੱਟ ਸਮਣੀ ਰਸਮੀ ਸਾਰਾ ਕੁਛ ਕਰੀ ਰਸਮ ਅਤੇ ਉਹ ਚਲੇ ਗਿਆ ਜੀ ਅਮੈਰੀਕਾ ਅੱਜ ਕੱਲ੍ਹ ਪੈਸਿਆਂ 'ਚ ਅਤੇ ਪੈਸੇ 'ਚ ਤਾਂ ਅਸੀਂ ਵੀ ਵਧੀਆ ਰੋਟੀ ਖਾਂਦੇ ਹਾਂ ਜਾਣੀ ਸਾਨੂੰ ਪੈਸੇ ਦੀ ਲੋੜ ਨਹੀਂ ਸਾਨੂੰ ਇੱਜ਼ਤ ਦੀ ਆ ਅਤੇ ਉਹ ਬੰਦੇ ਨੇ ਵੀ ਜੀ ਇੱਕ ਫੋਨ ਕਰਕੇ ਅਫਸੋਸ ਵੀ ਨਹੀਂ ਕੀਤਾ ਅਜੇ ਮੇਰੇ ਨਾਲ ਕੀਬੋਰਡ ਪਲੇ ਕਰਦਾ ਸੀ ਮੁੰਡਾ ਅਮਜਦ ਕਨੇਡਾ ਬੈਠਾ ਉਹਨੇ ਮੈਨੂੰ 4 ਵਾਰ ਫੋਨ ਕੀਤਾ ਹੀਰੇ ਕਹਿੰਦੇ ਆ ਸਦੀਲਾ ਸਾਹਿਬ ਪਾਲੀ ਦਿੱਤ ਵਾਲੀ ਆ ਜੀ ਅਤੇ ਸਾਡੇ ਬਖਤਰੀ ਵਾਲਾ ਸਾਹਿਬ ਇਹ ਹੀਰੇ ਨੇ ਜਿਹਨਾਂ ਨੂੰ ਮੈਂ ਕਹਿੰਦਾ ਇਹ ਦੁੱਖ 'ਚ ਖੜਦੇ ਨੇ ਮੈਂ ਕਹਿੰਦਾ ਜੀ ਹੀਰੇ ਨੇ ਮੇਰੇ ਕਾਗਜ਼ਾਂ 'ਚ ਹੀਰੇ ਨੇ ਕਿਉਂਕਿ ਇਹਨਾਂ ਨੇ ਮੇਰਾ ਦੁੱਖ ਸੁਣਿਆ ਅਤੇ ਮੈਨੂੰ ਬਾਅਦ ਤੋਂ ਫੜ ਕੇ ਫਿਰ ਖੜਾ ਕੀਤਾ ਬਾਈ ਜੀ ਕਾਫੀ ਸਟੇਜਾਂ ਸਾਂਝੀਆਂ ਕੀਤੀਆਂ ਜੀ ਪੰਜਾਬ ਦੇ ਵਿੱਚ ਬਿਲਕੁਲ ਕਿਹੜੇ ਏਰੀਏ ਦੇ ਵਿੱਚੋਂ ਪਿਆਰ ਸਭ ਤੋਂ ਵੱਧ ਮਿਲਿਆ ਮਾਝਾ ਮਾਲਵਾ ਦੁਆਬਾ ਫਿਰ ਸਭ ਤੋਂ ਪਹਿਲਾਂ ਮੈਨੂੰ ਸੰਗਰੂਰ 'ਚੋਂ ਮਾਲ ਬਹੁਤ ਮਿਲਿਆ ਮਾਲਵੇ 'ਚੋਂ ਫਿਰ ਮੈਂ ਦੁਆਬੇ 'ਚ ਗਿਆ ਜੀ ਦੁਆਬੇ 'ਚੋਂ ਬਹੁਤ ਮਾਣ ਮਿਲਿਆ ਹੌਲੀ ਹੌਲੀ ਮੇਰਾ ਪੈਰ ਮਾਝੇ 'ਚ ਪੈ ਗਿਆ ਮਾਝੇ 'ਚ ਬਹੁਤ ਪਿਆਰ ਮਿਲਿਆ ਅਤੇ ਹੁਣ ਤਾਂ ਮੈਂ MP ਤੱਕ ਵੀ ਖੜੇ ਲਾਇਆ ਜੀ UP ਤੱਕ ਵੀ ਲਾਇਆ ਮਹਿੰਦੀ ਬਰਾੜ ਜੀ ਹਾਂਜੀ ਤੁਸੀਂ ਵੀ ਯਾਦ ਸਾਂਝੀ ਕਰਦੇ ਮੇਰੇ ਤੇ ਸਰੋਤਿਆਂ ਨੇ ਹੌਸਲਾ ਦਿੱਤਾ ਹੋਊ ਜਾਂ ਦਿਲ ਤੋੜਿਆ ਹੋਊਗਾ ਵੀ ਇਹ ਕੁੜੀ ਗਾ ਨਹੀਂ ਸਕਦੀ ਜਾਂ ਕਿ ਬੜੀ ਵਧੀਆ ਗਾਉਂਦੀ ਹੈ ਹੈਨਾ ਹਾਂਜੀ ਨਹੀਂ ਦਿਲ ਤਾਂ ਇਦਾਂ ਦੀ ਕੋਈ ਕੰਡੀਸ਼ਨ ਨਹੀਂ ਆਈ ਜਿੱਦਾਂ ਮੈਂ ਸ਼ੁਰੂਆਤ ਵੀ ਕੀਤੀ ਸੀ ਪਰ ਮੈਨੂੰ ਹਰ ਜਗ੍ਹਾ ਤੇ ਹੌਸਲਾ ਮਿਲਿਆ ਹਾਂਜੀ ਬਹੁਤ ਵਧੀਆ ਜ਼ਿੰਦਗੀ ਦੇ ਵਿੱਚ ਕਿਹੜਾ ਗੀਤ ਗਾਉਣਾ ਚਾਹੁੰਦੇ ਹੋ ਵੀ ਗੀਤ ਅਮਰ ਹੋ ਜਾਵੇ ਕੋਈ ਮਨ ਦਾ ਸ਼ੌਕ ਹੁੰਦਾ ਵੀ ਜਿਹੜਾ ਆਪਾਂ ਉਹ ਗੀਤ ਕਰ ਲਈਏ ਹਨਾ ਹਾਂਜੀ ਸਕੂਲ ਚੋਂ ਹੀ ਜਿਹੜਾ ਮੇਰਾ ਫੇਵਰਿਟ ਗੀਤ ਆ ਮੈਂ ਗਾਉਂਦੀ ਰਹੀ ਆ ਜਿਹੜਾ ਮੈਂ ਸਕੂਲ ਦੀ ਬਾਲ ਸਭਾ 'ਚ ਵੀ ਗਾਉਂਦੀ ਰਹੀ ਤੇ ਖੁਆਇਸ਼ ਵੀ ਅਭੀ ਜੇ ਦੁਬਾਰਾ ਰਿਕਾਰਡ ਕਰਨ ਦਾ ਮੌਕਾ ਮਿਲਿਆ ਤਾਂ ਸੌਦੇ ਸੱਜਣਾ ਹੋ ਗਏ ਪੱਕੇ ਰਲ ਗਏ ਦੋ ਵਪਾਰੀ ਵੇ ਇੱਕ ਨੇ ਤਾਂ ਮੈਨੂੰ ਵਿਆਹ ਲੈ ਜਾਣਾ ਦੂਜੇ ਕੋਲ ਉਧਾਰੀ ਵੇ ਤੈਨੂੰ ਤਾਂ ਮੈਂ ਪਿਆਰ ਸੀ ਕਰਦੀ ਤੈਨੂੰ ਤਾਂ ਮੈਂ ਪਿਆਰ ਸੀ ਕਰਦੀ ਪਰ ਉਹਦੇ ਨਾਲ ਮੰਗੀ ਗਈ ਰੂਹ ਤੇਰੀ ਤੇ ਬੁੱਤ ਮਾਹੀ ਦਾ ਵੇ ਮੈਂ ਅੱਧੀ ਅੱਧੀ ਵੰਡੀ ਗਈ ਰੂਹ ਤੇਰੀ ਤੇ ਬੁੱਤ ਮਾਹੀ ਦਾ ਵੇ ਮੈਂ ਅੱਧੀ ਅੱਧੀ ਵੰਡੀ ਗਈ ਲੱਖੀ ਬਾਈ ਜੀ ਜ਼ਿੰਦਗੀ ਦੇ ਵਿੱਚ ਕੁਝ ਸੱਜਣਾਂ ਨੇ ਗਦਾਰੀਆਂ ਕੀਤੀਆਂ ਹੋਈਆਂ ਬੇਈਮਾਨੀਆਂ ਕੀਤੀਆਂ ਹੋਈਆਂ ਉਹਨਾਂ ਦਾ ਵੀ ਜ਼ਿਕਰ ਕਰਦੇ ਹੋ ਬਹੁਤ ਜੀ ਪੁੱਛ ਰਹਾ ਇੱਕ ਤਾਂ ਬੰਦਾ ਡਰਦਾ ਹੁੰਦਾ ਨਾਂ ਨਹੀਂ ਲੱਗਾ ਹੁੰਦਾ ਮੈਂ ਤਾਂ ਨਾਂ ਲੈ ਕੇ ਸ਼ਰੇਆਮ ਕਿਹਾ ਮੇਰੇ ਮੂਹਰੇ ਕਹਿ ਦਿੰਦਾ ਜੀ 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 ਮੇਰਾ 2000 ਦਾ ਗੀਤ ਰਿਕਾਰਡ ਆ ਤੁਸੀਂ ਵੀ ਗਵਾ ਹੋ ਜਿੱਥੇ ਮਰਜੀ ਜਾ ਸਰਦਾਰਾ ਬੇਮੈਨੀ ਕੁੰਡਾ ਹੋ ਗਿਆ ਦਰਪਨ ਨੂੰ ਸਣੇ ਜਗਾਠਾ ਨਹੀਂ ਫਿਰ ਹੱਥ ਜੋੜੇਗੇ ਜੋੜਦੇ ਉਹ ਸਾਡੇ ਮਿੱਤਰ ਨੇ ਕਾਲੇ ਨਿਜ਼ਾਮਪੁਰੀ ਨੇ ਸੇਮ ਹੀ ਚੱਕ ਕੇ ਮੇਰੀ ਜਗ੍ਹਾ ਆਪਦਾ ਨਾਂ ਫਿੱਟ ਕਰਕੇ ਕਿਸੇ ਸੁਣ ਨੂੰ ਧੋਗਵਾ ਤਾ ਸੀ ਮੇਰਾ ਰਿਕਾਰਡ ਹੋਇਆ ਗੀਤ ਘੱਟੋ ਘੱਟ ਖੇਡਾਂ ਟੂਰਨਾਮੈਂਟ ਵਿਆਹਾਂ ਦੇ ਵਿੱਚ 1000 ਵੀਡੀਓ 'ਚ ਪਿਆ ਹੋਣਾ ਅਤੇ ਉਹਨੇ ਚੱਕ ਸੇਮ ਹੀ ਇੱਦਾਂ ਕਰਦੇ ਨੇ ਕਈ ਰਾਈਡਰ ਜੀ ਕੀ ਕਰੀ ਅੱਛਾ ਜੀ ਹੋਰ ਦੱਸਾਂ ਵੀ ਮੇਰਾ ਇੱਕ ਗੀਤ ਸੀ ਮਨਮਿੰਦਰ ਵਾਸੀ ਕੈਨੇਡਾ ਰਹਿੰਦਾ ਉਹ ਸਟੇਜਾਂ 'ਤੇ ਗਾਉਂਦਾ ਹੁੰਦਾ ਸੀ ਮੈਨੂੰ ਨਹੀਂ ਪਤਾ ਸਾਡੇ ਮਿੱਤਰਾਂ ਨੂੰ ਸੁਣਾ ਦਾ ਤੀਰਾ ਮੈਂ ਮਹਿਫਲ 'ਚ ਅਤੇ ਉਹਨਾਂ ਨੇ ਉੱਥੇ ਚੱਕ ਲਿਆ ਅਤੇ ਲਿਖ ਲਿਆ ਮੇਰਾ ਗੀਤ ਸੀ ਜੀ ਉਹ ਜੱਟ ਮੇਲੇ ਦੇ ਵਿੱਚ ਆ ਕੇ ਮਾਰੇ ਵੜ ਕੇ ਛੱਡੇ ਨਾਲ ਰੜ ਕੇ ਇਸੇ ਪਰਵਾਹ ਹੈ ਕਿਸ ਕੀ ਜੱਟ ਰਿਸਕੀ ਉਹ ਜੱਟ ਰਿਸਕੀ ਆਫਟਰ ਬਿਸਕੀ ਇਸੇ ਪਰਵਾਹ ਹੈ ਕਿਸ ਕੀ ਉਹ ਗੁਰਦਾਸ ਮਾਨ ਭਾਅ ਜੀ ਗਾ ਗਏ
ਪਹੁੰਚਿਆ ਕਿਹਨੇ ਪਹੁੰਚਾਇਆ ਮੈਨੂੰ ਪਤਾ ਹੈ ਤੇ ਸਾਡਾ ਨਾਮ ਖੱਟਿਆ ਗਿਆ। ਇੱਕ ਮੇਰਾ ਗੀਤ ਸੀ ਜੀ ਮਨਜੀਤ ਰੂਪ ਵਾਲੇ ਨੇ ਗਾਇਆ, ਕਾਲਾ ਚਮਕਦੇ ਚਿਹਰੇ ਵਾਲਾ ਮੁੰਡਾ ਹੁੰਦਾ ਸੀ ਮਨਜੀਤ ਦਾ ਰਿਸ਼ਤੇਦਾਰ, ਉਹ ਮੈਨੂੰ ਘਰੋਂ ਲਿਖਾ ਕੇ ਲੈ ਕੇ ਆਇਆ ਸੀਗਾ ਗੀਤ। ਮਤਲਬ ਉਹ ਜਦੋਂ ਮੈਂ ਸੁਣਿਆ ਮਨਜੀਤ ਰੂਪ ਵਾਲੇ ਦੀ ਆਵਾਜ਼ 'ਚ ਗਾਉਂਦਾ ਤੇ ਮੈਂ ਹੈਰਾਨ ਰਹਿ ਗਿਆ ਜੀ ਵੀ ਗੀਤ ਤਾਂ ਮੇਰਾ ਚੱਲੀ ਜਾਂਦਾ। ਉਹ ਗੀਤ ਸੀ ਦਿਲ ਦੀ ਕਿਤਾਬ 'ਚੋਂ ਵੀ ਕਿਤਾਬ ਕੀ ਮੈਂ ਖਾਬ 'ਚੋਂ ਵੀ ਤੇਰੇ ਸਾਰੇ ਖਤਾਂ ਨੂੰ ਨਹੀਂ ਹੰਝੂਆਂ ਨਾਲ ਸਾੜਤਾ ਆਲੇ ਤੇਰੇ ਪਿਆਰ ਵਾਲਾ ਵਰਕਾ ਹੀ ਪੜਦਾ। ਅਜੇ ਵੀ ਰਜਿਸਟਰ ਪੁਰਾਣਾ ਇਹ ਗੀਤ ਹੀ ਮੇਰੇ ਹਿਸਾਬ ਨਾਲ ਵੀ ਜੀ 95 ਦਾ ਲਿਖਿਆ ਹੋਇਆ 94-95 ਦਾ। ਜ਼ਿੰਦਗੀ ਦੇ ਵਿੱਚ ਕੁਝ ਸੱਜਣ ਰੱਬ ਬਣ ਕੇ ਖੜੇ ਹੋਣ ਉਹਨਾਂ ਦਾ ਵੀ ਜ਼ਿਕਰ ਕਰਦੇ ਹੋ? ਦੇਖੋ ਜੀ ਮੇਰੇ 'ਤੇ ਜਦੋਂ ਵਕਤ ਪਿਆ ਜੀ ਸ਼ਾਲੂ ਜੀ ਮੈਨੂੰ ਛੱਡ ਕੇ ਗਏ ਨੇ ਜੀ। ਤੁਸੀਂ ਇਹ ਦੇਖੋ ਵੀ ਭੋਗ ਤੱਕ ਸਾਰੇ ਰਿਸ਼ਤੇਦਾਰ ਸੀਗੇ ਜੀ। ਪਹਿਲਾਂ ਹੀ ਅਸੀਂ 3 ਮੈਂਬਰ ਸੀ, ਮੈਂ, ਸ਼ਾਲੂ ਜੀ ਅਤੇ ਗੁੜੀਆ। ਕਹਿੰਦੇ ਭੋਗ ਪੈਣ ਵਾਲੇ ਦਿਨ ਜਦੋਂ ਭੋਗ ਪੈ ਗਿਆ ਅਸੀਂ ਦੋ ਹੀ ਰਹਿ ਗਏ ਸੀ, ਮੇਰੀ ਗੁੜੀਆ ਅਤੇ ਮੈਂ। ਸਾਡੇ ਕੋਲ ਕਿਸੇ ਰਿਸ਼ਤੇਦਾਰ ਨੇ ਕੋਈ ਬੱਚਾ ਵੀ 10 ਦੇ ਨਾਲ ਨਹੀਂ ਛੱਡਿਆ, ਅਸੀਂ ਦੋਨੋਂ ਰਹਿ ਗਏ ਅਤੇ ਅਸੀਂ ਦੋਨੋਂ ਪਿਓ ਦੀ ਬਹੁਤ ਰੋਏ ਬੈਠ ਕੇ ਇੱਕ ਦੂਜੇ ਦੇ ਗਲ ਲੱਗ ਕੇ। ਗੁੜੀਆ 15 ਸਾਲ ਦੀ ਸੀ, ਉਹ ਮਨ ਯਾਦ ਕਰਕੇ ਹੁਣ ਵੀ ਮਨ ਭਰਿਆ ਆਉਂਦਾ ਵੀ ਫਿਰ ਉਹ ਜਿਹੜਾ ਟਾਈਮ ਸੀ 2 ਸਾਲ ਦਾ ਪੀਰੀਅਡ ਵੀ ਮੈਂ ਅਤੇ ਮੇਰੀ ਗੁੜੀਆ ਨੇ ਕੱਢਿਆ ਅਤੇ ਮੈਂ ਆਪ ਹੀ ਰੋਟੀਆਂ ਪਕਾਈਆਂ ਅਤੇ ਆਪ ਸਬਜ਼ੀਆਂ ਵੀ ਬਣਾਈਆਂ ਅਤੇ ਨਾਲੇ ਪ੍ਰੋਗਰਾਮ 'ਤੇ ਜਾਣਾ ਅਤੇ ਨਾਲੇ ਗੁੱਡੀਆਂ ਨੂੰ ਹੈਂਡਲ ਕਰਨਾ। ਉਹ 9ਵੀਂ ਕਲਾਸ 'ਚ ਪੜ੍ਹਦੀ ਸੀ ਅਤੇ ਉਹ 9ਵੀਂ ਕਰਾਈ, 10ਵੀਂ ਕਰਾਈ, +2 ਤੱਕ ਕਰਾ ਕੇ ਫਿਰ ਜੀ ਉਹਦਾ ਮੈਂ ਸਿਰਫ ਮਜਬੂਰੀ ਦੇ ਕਾਰਨ ਥੋੜ੍ਹੀ ਉਮਰ 'ਚ ਵਿਆਹ ਵੀ ਕਰਤਾ ਵੀ ਮੈਂ ਖਾੜਿਆਂ 'ਤੇ ਜਾਂਦਾ ਬੇਟੀ ਦੀ ਰਾਖੀ ਕੌਣ ਕਰੂ। ਉਹਦਾ ਵਿਆਹ ਕਰਨ ਤੋਂ ਬਾਅਦ ਫਿਰ ਮੈਂ ਜਦ ਇਕੱਲਾ ਰਹੀਆ ਫਿਰ ਮੈਂ ਜਮ੍ਹਾਂ ਹੀ ਟੁੱਟ ਗਿਆ ਜੀ। ਅਤੇ ਮੇਰਾ ਡੌਗੀ ਇੱਕ ਮੌਜੀ ਇਹਨੇ ਸਾਥ ਦਿੱਤਾ ਮੇਰਾ। ਉਹਦੇ ਬਾਅਦ 'ਚ ਜੀ ਬਸ ਫਿਰ ਸਤਿਗੁਰ ਨੇ ਵਾਹ ਫੜੀ, ਚਲੋ ਉੱਥੋਂ ਇਹਨਾਂ ਨੇ ਮੈਨੂੰ ਸਹਾਰਾ ਦਿੱਤਾ ਜ਼ਿੰਦਗੀ ਦੇ ਵਿੱਚ ਆ ਕੇ, ਮੇਰੇ ਦੁੱਖ ਵੰਡਾਏ, ਦੁੱਖ ਬਹੁਤ ਘੱਟ ਗਏ। ਸਮਾਜ ਜੀ ਇਹਦਾ ਬਹੁਤ ਚੰਗਾ, ਫੱਕਰ ਸੁਭਾਅ ਜਿੱਦਾਂ ਸ਼ਾਲੂ ਸੇਮ ਫੱਕਰ ਸੁਭਾਅ। ਅੱਛਾ ਜੇ ਸਟੇਜ 'ਤੇ ਮੈਂ ਘੂਰਦਾ ਉਹ ਵੀ ਝੱਲਦੀ ਆ, ਜੇ ਮੈਨੂੰ ਰਾਹ 'ਚ ਦੱਸਦਾ ਵੀ ਆਹ ਸੁਰ ਇੱਦਾਂ ਨਹੀਂ ਇੱਦਾਂ ਲਾਉਣਾ ਥੋੜ੍ਹਾ ਜਿਹਾ ਵਧੀਆ ਕਰਨਾ, ਉਹ ਗੁੱਸਾ ਨਹੀਂ ਕਰਦੀ ਲਾ ਦਿੰਦੀ। ਦੇਖੋ ਜੀ ਜਿਹੜਾ ਕੋਈ ਸਟੇਜ ਬਾਰੇ ਗੱਲ ਆ ਜਾਂ ਕਿ ਜਾਂ ਗਾਣੇ ਬਾਰੇ ਕਿੱਦਾਂ ਨਹੀਂ ਇੱਦਾਂ ਗਾ, ਉਹ ਤਾਂ ਦੇਖੋ ਮੈਂ ਫੋਲੋ ਕਰਨਾ ਚਾਹੀਦਾ ਥੋੜੀ ਬਹੁਤੀ ਠੋਟ ਹੋ ਜਾਂਦੀ ਉਹਦੇ ਕਰਕੇ ਫਿਰ ਕਈ ਵਾਰ ਗੁੱਸਾ ਆ ਜਾਂਦਾ, ਕਈ ਵਾਰ ਤਾਂ ਮੈਂ ਹੀ ਖੜਕਾ ਦਿੰਦੀ ਜ਼ਿਆਦਾ ਫਿਰ ਸਮਝਾ ਦਿੰਦੇ ਹੁੰਦੇ ਨੇ। ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ? ਮੈਂ ਸਰੋਤੇ ਨੂੰ ਇਹੀ ਕਹਿਣਾ ਚਾਹੂੰਗੀ ਕਿ ਪਲੀਜ਼ ਕਿਸੇ ਨੂੰ ਵੀ ਗਲਤ ਕਮੈਂਟ ਨਾ ਕਰੋ, ਅਗਰ ਤੁਹਾਨੂੰ ਕਿਸੇ ਵੀ ਸਿੰਗਰ ਦਾ ਗਾਣਾ ਨਹੀਂ ਪਸੰਦ ਨਾ ਸੁਣੋ। ਦੋਸਤੋ ਸਾਡੀ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਮਿਲਾਂਗੇ ਜਲਦੀ ਨਵੀਂ ਵੀਡੀਓ ਦੇ ਨਾਲ।